सब्सक्राइब करो NC7 न्यूज नू ते लेटेस्ट अपडेट पाउन ले प्रेस करो बेल आइकन। पंजाब दे विच जहरीली शराब दा मुद्दा लगातार भखदा जा रहा है। जहरीली शराब नाल होण वालियां मौतां दा सिलसिला थमण दा नाम नहीं लै रहा ते हुण तक सूबे दे विच 114 लोग जहरीली शराब कारण अपनी जान गुआ चुके ने। जहरीली शराब मुद्दे ते हुण सियासत होणी भी शुरू हो चुकी है। विरोधी पार्टियां एक दूजे ते इल्जाम लगा रहियां ने। जहरीली शराब नाल सब तों ज्यादा मौतां सरहदी खेतरां च होईयां ने, जिस दे चलदे पंजाब कैबिनेट दे मंत्री सुखविंदर सिंह सुख सरकारिया ते सेहत मंत्री बलबीर सिंह सिद्धू मृतकां दे पिंडां च पहुंचे ते मृतकां नूं पंजाब सरकार वल्लों भेजी गई 2-2 लाख रुपए की सहायता राशि दे चैक वंडे गए। फिर भी सरकार वल्लों मुख्यमंत्री साहब वल्लों यह फैसला किया गया सी कि उन्हां दे परिवारां नूं 2-2 लाख रुपये की जिहड़ी राशि आ ओह प्रदान की जाऊगी। और मैं अज क्योंकि कल मेरा ख्याल कईयां दे फुल चुकन वाले सी, साडी कैबिनेट की मीटिंग सी पहलों, कल का प्रोग्राम सी, फिर अज आया, पर नाल ही वो पैसे भी DC साहब के खाते च आ गए आ, क्योंकि सरकार दीआं कोई फॉरमैलिटीज़ होंदियां ने, वो अज अहीं चैक भी इन्हां नूं दे देणे आ। उस तों बगैर जिहड़े परिवारां च एक घटना वापरी है, उन्हां ने जिहदी पैनशन लगन वाली, उहदी विधवा भैण की पैनशन लवावांगे। वो तकरीबन 1-2 दिन के फॉरमैलिटियां सारियां पूरियां होकर वो लग जाणियां, उन्हां दे बच्चियां नूं देवांगे। जो होर उन्हां दीआं बेसिक नीड्स ने जिहड़ियां, वो भी अहीं सारियां पूरियां करांगे। DC साहब नूं कह दिता गया है, DC साहब आप कंसर्न। दूजे पासे तरन तारण पंजाब भाजपा के प्रधान अश्वनी शर्मा ने पंजाब के मुख्यमंत्री नूं नैतिकता के आधार से इस्तीफा देने की मांग की है। इस घटना की CBI जांच की मांग करदिया कहा कि केंद्र सरकार पंजाब सरकार का जांच में सहयोग करने लिए तैयार है। इस मौके उन्हें पंजाब सरकार वालों पीड़ित परिवारों को दी गई 2 लाख की सहायता नूं घट दस्सदिया 25-25 लाख देने की गल कही है। ਬੱਚੇ ਉਹ ਵਿਆਹੇ ਹੋਏ ਆਪ ਆਪਣੇ ਅੱਡ ਬਾਹਰ ਆ, ਹੋਰ ਇਹੋ ਕਮਾਉਂਦਾ ਸੀ ਤੇ ਇਹੋ ਹੀ ਅਸੀਂ ਤੇ ਦੋਵੇਂ ਜੀ ਆਪਣੇ ਕਰਦੇ ਮੰਤਰੀ ਸਾਹਿਬ ਤੁਹਾਨੂੰ ਕੁਛ ਦੇ ਕੇ ਚੱਲੇ। ਹਾਂਜੀ ਮੰਤਰੀ ਸਾਹਿਬ ਆਏ ਤੁਹਾਨੂੰ ਕੁਛ ਦੇ ਕੇ ਚੱਲੇ। ਸਾਨੂੰ ਤੇ ਦੇ ਕੇ ਲਿਖਿਆ ਜੀ। ਹਾਂਜੀ ਕੁਛ ਨਹੀਂ ਦਿੱਤਾ ਲੈ। ਨਹੀਂ ਜੀ ਕੀ ਤੁਹਾਡੀ ਮੰਗਤੀ ਹੈਗੀ? ਮੰਗਤੀ ਤੁਹਾਨੂੰ ਪਤਾ ਹੀ ਆ, ਮਗਰੋਂ ਅਸੀਂ ਪਿੱਛੋਂ ਕੀ ਕਮਾਵਾਂਗੇ ਤੇ ਕੀ ਖਾਵਾਂਗੇ ਤੁਹਾਨੂੰ ਪਤਾ ਹੀ ਆ ਵੀ ਮਗਰੋਂ ਕੁਛ ਉਹ ਮਿਲਜੂ। ਚਲੋ ਆਉਣਾ ਤਾਂ ਸਰਕਾਰ ਦੇ ਘਰੋਂ ਹੀ ਆ, ਕੋਈ ਮਿਲ ਜੂ ਉਮਰ ਥੋੜ੍ਹੀ ਆ, ਕੰਮ ਕਰਨੀ ਕਿੰਨਾ ਕੁ ਅਸੀਂ ਕੰਮ ਕਰਾਂਗੇ ਜੀ। ਫਾਦਰ ਸਾਹਿਬ ਜੀ ਦੱਸੋ ਜੀ। ਹਾਂਜੀ ਅੱਜ ਸਰਕਾਰ ਆਈ ਤੁਹਾਡੇ ਕੋਲ, ਤੁਹਾਨੂੰ ਪੈਸੇ ਦਿੱਤੇ, ਕਿੰਨੇ ਕਿੰਨੇ ਪੈਸੇ ਦਿੱਤੇ ਗਏ? ਸਰ ਦਿੱਤਾ ਉਹਨਾਂ ਨੇ 2 ਲੱਖ ਰੁਪਇਆ ਜੀ, ਅਤੇ ਪਰ 2 ਲੱਖ ਮੈਂ ਬਣਦਾ ਤਾਂ ਨਹੀਂ ਹੈ। उधर गुरदासपुर दे विच हुण तक 14 लोगों की मौत हो चुकी है ते हुण गुरदासपुर सेहत विभाग अपनी हरकत चा चुका है। ठेकियां ते जाके सेहत विभाग वालों शराब अते बीयर दी सैंपलिंग की जा रही है। अज असी तकरीबन ये चौथे ठेके लाए, 8 सैंपल हो चुके हैं जी। शहर के अभी जिन्हें भी है कंप्लीट अच्छे 100% कवर करा। नहीं रूटीन अभी भरते हैं गुरदासपुर जिले से, वैसे जून महीने भी 9 भरे थे, जुलाई भी 9 भरे हैं। यह है कि असने हम पटाने से फोकस किया, इतने 100% कवर करा। साढ़े का मतलब सेहत जोड़ा विभाग है, वह हर महीने 9-10 सैंपल अभी अलकोहल के भरी दिए भरी दिए। इस दे नाल ही हुण प्रशासन वालों भी पूरी मुस्तैदी विखाई जा रही है, पर नजायज़ शराब का धंधा करन वालियां नूं किसी का भी डर नहीं है। बागा पुराना चरेड करन गई टीम ते 10-12 लोगों वालों हमला कर दिता गया, जिस तों बाद पुलिस नूं सूचित किया गया। पुलिस वालों लोगों नूं गिरफ्तार करके मामला दर्ज कर लिया। ਉੱਥੇ ਉਹਨਾਂ ਨੂੰ ਲਖਵਿੰਦਰ ਸਿੰਘ ਲੱਖੀ ਨੇ ਇੱਕ ਜ਼ਮੀਨ ਜਿਹੜੀ ਆ ਠੇਕੇ 'ਤੇ ਲਈ ਹੋਈ ਆ, ਮੈਂਬਰ ਚੰਗਿਆ ਦਾ ਕਰ ਦਿੱਤਾ ਹੈ, ਅਤੇ ਉਹਦੇ ਵਿੱਚ ਉਹਨੇ ਸ਼ਰਾਬ ਪਲਾਂਟ ਜਿਹੜੀ ਪਾਈ ਹੋਈ ਸੀ, ਉਹਦੀ ਸਟਾਸੀ ਉੱਥੇ ਪਈ ਸੀ, ਭੱਠੀ ਦਾ ਵੀ ਸਮਾਨ ਪਿਆ ਸੀ। ਇਹਨਾਂ ਰੇਡ ਕਰਕੇ ਜਦੋਂ ਸਮਾਨ ਫੜ ਲਿਆ ਅਤੇ ਲਖਵਿੰਦਰ ਸਿੰਘ ਜਿਹੜਾ ਵਾ ਇਹ ਨਾਲ ਕੈਪਟਨ ਸਿੰਘ ਅਤੇ ਨਾਲ ਉਹ ਵੀ 10-12 ਬੰਦੇ ਜਿਹੜੇ ਨੇ ਉਹ ਸਾਡੇ ਲੈ ਕੇ ਆਇਆ ਆ ਕੇ ਅਤੇ ਦਿੰਦੇ ਸੀ ਉਹਨਾਂ ਨਾਲ ਪਤਾ ਮੁੱਖੀ ਕੀਤੀ ਅਤੇ ਜਿਹੜੀ ਨਾਲ ਸੀ ਉਹ ਵੀ ਡੋਜ਼ ਦਿੱਤੀ ਸ਼ਰਾਬ ਦੀ। ਸਰ ਉਨਕੀ ਤਰਫ ਸੇ ਕੋਈ ਪੁਲਿਸ ਪਾਰਟੀ ਔਰ ਐਕਸਾਈਜ਼ ਕੇ ਉੱਪਰ ਕੋਈ ਹਮਲਾ ਕੀਤਾ ਗਿਆ? ਹਾਂ ਪਰ ਧੱਕਾ ਮੁੱਕੀ ਕੀਤੀ ਤਾਂ ਹੀ ਲੈ ਕੇ ਗਿਆ ਉਹਨਾਂ। ਕਿਸ ਧਾਰਾ ਦੇ ਅਧੀਨ ਜਿਹੜਾ ਹੈਗਾ ਜੀ ਪਰਚਾ ਦਰਜ? ਇਹਨਾਂ ਦਾ ਧਾਰਾ 353, 148, 146
ਕਿੰਨੇ ਬੰਦਿਆਂ ਦੇ ਪਰਚੇ ਜਿਹੜਾ ਹੈਗਾ ਜੀ ਦਰਜ? ਤਕਰੀਬਨ 12-13 ਜਣੇ। ਪਠਾਨਕੋਟ 'ਚ ਭਾਰਤੀ ਯੁਵਾ ਮੋਰਚਾ ਵੱਲੋਂ ਕਾਂਗਰਸੀ ਵਿਧਾਇਕਾਂ ਦੇ ਘਰਾਂ ਦੇ ਬਾਹਰ ਧਰਨਾ ਪ੍ਰਦਰਸ਼ਨ ਕੀਤਾ ਗਿਆ। ਭਾਰਤੀ ਯੁਵਾ ਮੋਰਚਾ ਵੱਲੋਂ ਮ੍ਰਿਤਕਾਂ ਦੇ ਪਰਿਵਾਰ ਨੂੰ ਮੁਆਵਜ਼ਾ ਦੇਣ ਦੇ ਨਾਲ ਨਾਲ ਪਰਿਵਾਰ ਦੇ ਇੱਕ ਮੈਂਬਰ ਨੂੰ ਸਰਕਾਰੀ ਨੌਕਰੀ ਦੇਣ ਦੀ ਮੰਗ ਕੀਤੀ ਗਈ ਹੈ। ਪੰਜਾਬ ਯੁਵਾ ਮੋਰਚਾ ਵੱਲੋਂ ਇਹ ਧਰਨਾ ਦਿੱਤਾ ਜਾ ਰਿਹਾ। ਇਸ ਸਾਡਾ ਧਰਨੇ ਦੇਣ ਦਾ ਮਕਸਦ ਇਹ ਹੈ ਕਿ ਪੰਜਾਬ ਸਰਕਾਰ ਜਿਹੜੀ ਨਜਾਇਜ਼ ਮੋਥਾਂ ਪੰਜਾਬ 'ਚ ਅਵੈਧ ਸ਼ਰਾਬ ਕਰਕੇ ਨਕਲੀ ਸ਼ਰਾਬ ਕਰਕੇ ਹੋਈਆਂ ਨੇ, ਉਹਨਾਂ ਵਾਸਤੇ ਇਨਸਾਫ ਹੋਏ। ਅਜਨਾਲਾ 'ਚ ਵੀ ਹੁਣ ਨਜਾਇਜ਼ ਸ਼ਰਾਬ ਦਾ ਧੰਦਾ ਕਰਨ ਵਾਲਿਆਂ 'ਤੇ ਸਖ਼ਤੀ ਵਰਤੀ ਜਾ ਰਹੀ ਹੈ। ਪੁਲਿਸ ਹੁਣ ਨਜਾਇਜ਼ ਸ਼ਰਾਬ ਦਾ ਕੰਮ ਕਰਨ ਵਾਲਿਆਂ 'ਤੇ ਡਰੋਨ ਦੇ ਜ਼ਰੀਏ ਨਜ਼ਰ ਰੱਖ ਰਹੀ ਹੈ। ਇਸ ਦੇ ਤਹਿਤ ਪੁਲਿਸ ਵੱਲੋਂ 3 ਲੋਕਾਂ ਨੂੰ ਗ੍ਰਿਫਤਾਰ ਕਰਨ ਮਾਮਲਾ ਦਰਜ ਕਰ ਲਿਆ ਗਿਆ ਹੈ। ਜਿਵੇਂ ਕਿ ਸਾਨੂੰ ਪਤਾ ਹੋਇਆ ਕਿ ਜ਼ਹਿਰੀਲੀ ਸ਼ਰਾਬ ਪੀਣ ਨਾਲ ਕਾਫੀ ਕੈਜੂਅਲਟੀਜ਼ ਜਿਹੜੀਆਂ ਇਸ ਤੋਂ ਬਾਅਦ ਹੋ ਚੁੱਕੀਆਂ ਨੇ, ਅਤੇ ਇਸ ਜਿਹੜੀ ਜ਼ਹਿਰੀਲੀ ਸ਼ਰਾਬ ਅਤੇ ਜਿਹੜੀ ਵਰਤੋਂ ਹੋ ਰਹੀ ਹੈ ਇਹਨੂੰ ਖਤਮ ਕਰਨ ਵਾਸਤੇ SSP ਸਾਹਿਬ ਅੰਮ੍ਰਿਤਸਰ ਦਿਹਾਤੀ ਜੀ ਵੱਲੋਂ ਇੱਕ ਮੁਹਿੰਮ ਚਲਾਈ ਗਈ ਸੀ। ਇਸ ਮੁਹਿੰਮ ਦੇ ਤਹਿਤ ਅੱਜ ਅਸੀਂ ਪਿੰਡ ਸਾਰੰਗਦੇਵ ਥਾਣਾ ਅਜਨਾਲਾ ਦੇ ਵਿੱਚ ਪਲੈਨ ਤਰੀਕੇ ਨਾਲ ਰੇਡ ਕੀਤਾ, ਔਰ ਉਹਦੇ ਵਿੱਚ ਅਸੀਂ ਪਿੰਡ ਨੂੰ ਕਾਰਡਨ ਆਫ ਕਰਕੇ ਅਤੇ ਡਰੋਨ ਦੀ ਮਦਦ ਦੇ ਨਾਲ ਸਾਰੇ ਪਿੰਡ ਦੀ ਅਸੀਂ ਸਕ੍ਰੀਨਿੰਗ ਕੀਤੀ ਹੈ। ਔਰ ਦੌਰਾਨੇ ਰੇਡ ਜਿਹੜੇ ਸਾਨੂੰ 3 ਸਪੋਟਸ ਦੇ ਉੱਤੇ ਕਰੀਬ 1 ਕੁਇੰਟਲ 20 ਕਿਲੋ ਲਾਹਨ ਅਤੇ 30,000 ML ਜਿਹੜੀ ਹੈ ਨਜਾਇਜ਼ ਸ਼ਰਾਬ ਲਿਸਟ ਲੀਕਰ ਮਿਲੀ ਹੈ, ਅਤੇ ਇਹਨਾਂ ਦੇ ਖਿਲਾਫ਼ ਅਸੀਂ ਪਰਚੇ ਦਰਜ ਕਰ ਰਹੇ ਹਾਂ। ਔਰ ਸ਼ਰਾਬ ਸਮਾਨ ਬਣਾਉਣ ਦਾ ਸਾਰਾ ਜਿਹੜਾ ਸਮਾਨ ਹੈ ਇਹ ਮੌਕੇ ਪਰ ਮਿਲਿਆ। ਟੋਟਲ ਸਰ ਕਿੰਨੇ ਵਿਅਕਤੀਆਂ ਦੇ ਪਰਚੇ ਹੋਏ ਜੀ? ਇਹ 3 ਵਿਅਕਤੀਆਂ ਦੇ ਪਰਚੇ ਹੋਏ ਆ, ਅਤੇ ਅਸੀਂ ਇਹਨਾਂ ਦੀ ਜਿਹੜੀ ਲੰਬੀ ਕਾਰਵਾਈ ਜੋ ਵੀ ਨੈਕਸਟ ਪ੍ਰੋਸੀਡਿੰਗ ਹੈਗੀ ਉਹ ਕਰ ਰਹੇ ਹਾਂ। ਸਰ ਕੀ ਸੋਰਸਿਸ ਵਰਤੇ ਜੀ ਇਹਦੇ ਵਿੱਚ? ਇਹਦੇ ਵਿੱਚ ਮੇਨ ਸਾਨੂੰ ਸੀਕ੍ਰੇਟ ਇਨਫੋਰਮੇਸ਼ਨ ਸੀ, ਉਸ ਤੋਂ ਇਲਾਵਾ ਜਿਹੜਾ ਇਹ ਅੱਜ ਫਸਟ ਡਰੋਨ ਦੀ ਮਦਦ ਦੇ ਨਾਲ ਜਿਹੜੀ ਹੈ ਨਾ ਸਾਰੀਆਂ ਗਲੀਆਂ ਔਰ ਸਾਰੇ ਇਹ ਪਿੰਡ ਨੂੰ ਕਵਰ ਕੀਤਾ। ਕੰਜਸਟਡ ਜਿਹਾ ਏਰੀਆ ਸੀ ਔਰ ਕਾਫੀ ਜਿਹੜਾ ਸੰਘਣੀ ਆਬਾਦੀ ਸੀ ਇਸ ਪਿੰਡ ਦੇ ਵਿੱਚ, ਅਤੇ ਇਹਦੇ ਕਰਕੇ ਸਾਨੂੰ ਜਿਹੜੀ ਇਹ ਸਫਲਤਾ ਮਿਲੀ ਹੈ ਕਿ ਅਸੀਂ 3 ਜਿਹੜੇ ਉੱਥੇ ਨਜਾਇਜ਼ ਸ਼ਰਾਬ ਜਿਹੜੇ ਕਰਦੇ ਸਪੋਟ ਸੀ ਉਹਨਾਂ ਨੂੰ ਮੌਕੇ 'ਤੇ ਅਸੀਂ ਜਿਹੜਾ ਰੈਸ ਕੀਤਾ। ਬਿਊਰੋ ਰਿਪੋਰਟ, NC7 ਨਿਊਜ਼।